मुरदाबाद मेरे लिए हजार रही, मैं आप ही कहना लखा मुरदाबाद है। होर दसो तुम खुश हो जाओ, लखा गदार है, तुम अपना रांझा राजी कर लो। लखा गदार मुरदाबाद, मैं चुप कर गया, मैं कोई नहीं कुड़िया नहीं। तो मैं तुम्हें कहना चाहना कि थोड़ी मेरे ना कोई तकलीफ है ना, निजी रख लो, कोई गल नहीं, कढ लाँगे कट्टा कट्टी कदे, वो भी थोड़े दिमाग का भुलेखा कदे कढ देंगे, कोई गल नहीं। कबूतर दे मीच अखां मीचण दे नाल बिल्ली कबूतर नूं छड़दी नहीं हुंदी, उन्हें धौण मरोड़नी हुंदी आ कबूतर दी, जिहनूं असीं सारे अपनी मां कहने आ। ये मां धरती है साडी, जिहड़े नूं उदों लगदा सी कि असीं तां असीं जे साडे कोल इहो जिहियां स्कीमां हुंदियां भी असीं इत्थों तां पार्टियां कढ़नियां ने, असीं तां MLA खड़े होना जां कल नूं कोई होर गलबात करनी आ, तां असीं ये लड़ाई नहीं भरा अगे होके लड़ते, तां असीं लुचपणे च चलाकियां च रहना सीगा। पता लगू बड़े में खाणी नितरूगी हुण तां आए, जिवें आपां जाने कोई मेला देखने जवाकों को लेकर शुगल मेला करके, हाँ तो उदन भाई बहुत वधिया आ गया, ऐ नहीं क्योंकि हुण इह सैशन भी उधरों चल पिया, तो यह BJP चाहती है कि इस तरह का माहौल बनाया जाए ताकि कोई ना कोई बहाना असी बना के तो सुप्रीम कोर्ट का लैके सहारा, ये देखो जी ये तां माहौल बनया होया। उन्होंने भी मैं बादल वाले भी कहना, कांग्रसियों ने भी कहना कि तुम भी वो वे जोर लाओ, प्रचार करो, अपने जो वर्कर ने थोड़ा काडर बैठा पिंड शहर उन्होंने कहो कि भी चलो वीर घट्टो दिल्ली वाल चलो, जाके मोर्चे के डटो बैठो जाके, हम मौका है। पहले तो कहते रहे हैं असी किसानों के नाल, किसान के नाल, हूँ खड़ो, असल होना लोड़ है। योधे ने जोड़े डटे हुए ने उन्होंने कहा योधे सारे सत श्रीकाल है, आ जाओ बह जाओ, गल्लां अज आपां कई करनियां ने, ते लवांगे थोड़े 10-15 मिनट। पहली गल तां ये करनी है कि मैं तुहानूं जिवें हर वार जो थोड़े नाल गल्लबात करदा तां मैं इक्को ही गल थोनूं कहना हुंदा कि अफवाहां च ना आओ, अफवाहां च ना आओ। अफवाहां दा दौर बड़ा जोर शोर नाल चल रहा है, बड़ियां अफवाहां के जी उत्थे दंगे भड़क गए, हमला करता, वह करनगे कोई गल नहीं, ये BJP वालों की चाल आ। BJP अपने बंदे भेज के इत्थे संघर्ष के बैठे, अज जिहड़े साडे उधर परले पासे स्टेज लगी हुई है उहदे उत्ते इन्हां ने अज डले डुले मरवाए आ, कोई गल नहीं। इस तरह दियां जिहड़े हथकंडे इन्हां ने अपनाउणे आ, क्योंकि हुण इह सैशन भी उधरों चल पिया, तो ये BJP चाहती है कि इस तरह का माहौल बनाया जाए ताकि कोई ना कोई बहाना असी बना के तो सुप्रीम कोर्ट का लैके सहारा, ये देखो जी ये तां माहौल बनया होया। तां उहदे लई इह माहौल सारा तैयार कर रहे हैं। सुन गल आपां इह करनी है, पंजाब वालों ने भी करनी है अजकल, थोनू मैं इतों बाद एक होर वीडियो बना के मैं दो वीडियो बजे पाऊँगा, एक आहत एक होर, वो मैं थोड़ा सारा दिखाऊँ अज के अच कट कि बदया। तो हरियाणे वाले आ गए, देखो कमाल की गल, देखो अज हरियाणा ही हरियाणा सानू सिंघू ते बैठे, हरियाणा ही हरियाणा नज़र आता, धन्यवाद साढ़े हरियाणा भरावान का। मैं पंजाब वाले ना गल करनी चाहना कि पंजाब वाले मैं ਤੁਹਾਡੇ ਨਾਲ ਅੱਜ ਗੱਲ ਕਰਨਾ ਕਿ ਆਹ ਮੇਰੇ ਕੋਲ ਕਮੇਟੀ ਹੈ ਆਪਣੇ ਪੰਜਾਬ ਦੀ, ਜਿਹਨੂੰ ਅਸੀਂ ਸਾਰੇ ਆਪਣੀ ਮਾਂ ਕਹਿੰਦੇ ਹਾਂ, ਕਿ ਇਹ ਮਾਂ ਧਰਤੀ ਹੈ ਸਾਡੀ। ਤਾਂ ਮੈਂ ਤਾਂ ਵਾਲਿਆਂ ਨੇ ਮੇਰੇ ਬਾਰੇ ਵੀ ਕਿਹਾ ਇਹ ਤਾਂ ਜੀ ਉੱਥੋਂ ਸਿਆਸੀ ਜ਼ਮੀਨ ਤਲਾਸ਼ਦੇ ਨੇ, ਇਹ ਤਾਂ ਜੀ MLA ਬਣਨ ਨੂੰ ਫਿਰਦੇ ਨੇ, ਇਹ ਤਾਂ ਜੀ ਉੱਥੋਂ ਪਾਰਟੀ ਕੱਢਣ ਨੂੰ ਫਿਰਦੇ। ਮੈਂ ਤਾਂ ਉਦੋਂ ਕਹਿੰਦਾ ਹੁੰਦਾ ਸੀ, ਮੈਂ ਕਿਹਾ ਵੀ ਆਪਦੀ ਮਾਂ ਲਈ, ਆਪਦੀ ਧਰਤੀ ਮਾਂ ਦੇ ਲਈ ਲੜਨ ਚੱਲੇ ਹਾਂ, ਸੰਘਰਸ਼ ਕਰਨ ਚੱਲੇ ਹਾਂ। ਅਤੇ ਸੰਘਰਸ਼ ਦੇ ਵਿੱਚ ਕੀ ਹੁੰਦਾ ਤੁਹਾਨੂੰ ਪਤਾ,
जो कुछ होया, मुकदमे दर्ज हो गए, कुछ होर हो गया, है ना, वो सारा कुछ हो गया। देख लो जिहड़े नूं उदों लगदा सी कि असीं तां असीं जे साडे कोल इहो जिहियां स्कीमां हुंदियां वी असीं इत्थों तां पार्टियां कढ़नियां ने, असीं तां MLA खड़े होना जां कल नूं कोई होर गल्लबात करनी आ, तां असीं ये लड़ाई नहीं सी भरा अगे होके लड़ते, फिर तो असी लुचपने चलाकियां च रहना सीगा। सो गल मैं करन लग्या सीगा पंजाब वाले थोड़े नाल कि धरती मां, मैं तुहानू जिहड़ी मेरी गल सुनोगे एक बारी ना जमा कल्ले एकांत च बह के अपने घर बह जाओ, अपने खेत बह जाओ, तो इस अपनी धरती मां दे उत्ते बैठे ना तुसीं अपनी मां नाल कुछ गल्लां करियो, अपनी धरती मां नूं पुछियो कि हे मां धरती ए, तेरा देण नहीं असीं दे सकते, तू वो साड़ी मां धरती है जिथे साडे बड़े वडेरियां दा मुड़का भी डुल्लिया, साडे शहीदां दा साडे योधियां दा खून भी डुल्लिया, फिर तू सिंजिया गया तैन उस मुड़के दे नाल, उस पंजां पाणियां दे दरियावां दे पाणियां दे नाल, उस खून दे नाल, तेरी मां धरत के फिर नीह मजबूत होई है, जे उन्हां शहीदां दा सिर तेरी नीह दे विच लगे आ, ते मां धरती समय समय ते तू सानू की कुछ नहीं दिता, तेरे ही दिते खाने आ, तेरा दिता पहन दे आ, तेरा ही दिता इत्थे असी वड्डे वड्डे घर पाले, वड्डियां वड्डियां गड्डियां लईयां, सारे सुपने पूरे करदे आ, तू सानू बाहरले मुल्कां दे झूठे दवा ते जहाजां दे किहदे करके, वो मां धरती करके। उस मां धरती नूं पुछो भी मां धरती तेरे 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 च पैदा होए आ ते तेरे जी समा जाना। कहिंदे हुंदे ना कि जींदियां पैरां हेठ ते मरियां उत्ते, ये च पैदा होए ते ये ची विंस जाना, ये बच्ची असी समा जाना। पर अज मां धरती ए तेनू अज डाकू चोर अवानी अड़ानी वर्गे अच तेन दब्बण फिरते है, तेन खोण नू फिरते है, तेन नप्पण नू फिरते है, ते असी तेरे पुत जेड़े तेरा करजा ही नहीं दे सकते, एडा मना मूही करजा तेरा साढ़े सिर ते है, अज असी तेरे पुत घर जाके बह गए, अज असी उत्थों मड़ी जी गल की हुई, मैं तो आ बैठा ना, मैं तो अंदोलन च बैठा, कोई गल नहीं फड़ दिया फड़ लैण दे, परचा देता परचा दे दें दे, कोई गल नहीं, पहला तो असी मेला ही देखे, बदाम खा के गए इतों, तो कई तरह के लंगर छक के गए बखरे बखरे, संघर्ष हुण शुरू होया, हुण पता लगू बड़ेवें खाणी नितरूगी, हुण उतां आए जिवें आपां जाने कोई मेला देखने जवाकों को लैके शुगल मेला करके, हाँ दो दिन भाई बहुत वधिया आ गया, ऐ नहीं हुण आया असली असली हुण आया मदान। तां मैं उन्हां पंजाब वाले मेरे लोगों को पुछना चाहना कि यार तुसी हुण अपनी मां धरती नूं फिर किहड़ा मूँह दिखाओगे, पुछो जरूर, थोड़े नाल गल करूगी थोड़ी मां, बोलदी है इह, पुछो इहनूं, पुछण वाला ना अंदर जज्बा चाहिए, अंदर वो दृढ़ता चाहिए है, वह हौसला चाहिए, वो अंदर जज्बात होने चाहिए ने बंदे दे, बोलदी है धरती मां, सानूं सारा दस दूगी। तो फिर अपने आप नूं पुछो, अपनी जमीर नूं पुछो, अपनी आत्मा नूं पुछो कि जदों असी क्यों आ गए उत्थे, असी तां वड्डे वड्डे गल्लां लिख के गए ट्रालियां ट्रैक्टरां ते, जित्तांगे जां मरांगे, जारी जंग रखियो, जित्तांगे जरूर, इह जिहियां गल्लां लिखियां होईयां सी साडे ट्रैक्टरां ते, गीत चलदे हुंदे साडे ट्रैक्टरां दे उत्ते, पेचा पै गया सेंटर नाल, खिच ला तैयारी दिल्ली नूं, दिल्ली ए मुड़ांगे लैके पंजाब नूं हक अपने, है ना। मैं इत्थे डिक वजदे सुनदा हुंदा सी, बड़ा मैनूं लगदा ने बड़ा चलो आ मुंडिआं च बड़ा जोश है यार, पक्का ही हक लैके मुड़ांगे, ओह कित्थे गए यार थोड़ियां ओह गल्लां, है क्यों सोनू लगदा कि तुसी घरां च बैठ के सुरक्षित होवोगे,
ਅੱਜ ਤੁਸੀਂ ਇੱਥੋਂ ਚਲੇ ਗਏ ਨਾ ਮੁੜ ਕੇ ਆਏ, ਤੁਹਾਨੂੰ ਲੱਗਦਾ ਕਿ ਤੁਹਾਨੂੰ ਤੁਹਾਡਾ ਜ਼ਮੀਰ ਜਿਉਣ ਦੇਊਗਾ, ਤੁਹਾਡੀ ਆਤਮਾ ਅੰਦਰੋਂ ਨਹੀਂ ਲਾਹਨਤਾਂ ਪਾਊਗੀ ਤੁਹਾਨੂੰ, ਤੁਹਾਨੂੰ ਲੱਗਦਾ ਕਿ ਤੁਸੀਂ ਘਰਾਂ 'ਚ ਬੈਠ ਕੇ ਬਚ ਜਾਓਗੇ, ਤੁਹਾਡੀਆਂ ਨਹੀਂ ਫਿਰ ਜ਼ਮੀਨਾਂ ਖੋਹੀਆਂ ਜਾਣੀਆਂ, ਤੁਹਾਡੀ ਸੱਭਿਅਤਾ ਨੂੰ ਨਹੀਂ ਉਜਾੜਿਆ ਜਾਊਗਾ, ਤੁਹਾਡੀ ਵਿਰਾਸਤ ਨੂੰ ਨਹੀਂ ਖਤਮ ਕੀਤਾ ਜਾਊਗਾ। ਇਹ ਸਮਝਦੇ ਤੁਸੀਂ ਗੱਲ ਨੂੰ? ਲੱਗਦਾ ਤੁਹਾਨੂੰ ਇਹ ਕਬੂਤਰ ਦੇ ਮੀਚਣ ਅੱਖਾਂ ਮੀਚਣ ਦੇ ਨਾਲ ਬਿੱਲੀ ਕਬੂਤਰ ਨੂੰ ਛੱਡਦੀ ਨਹੀਂ ਹੁੰਦੀ, ਉਹਨੇ ਧੌਣ ਮਰੋੜਨੀ ਹੁੰਦੀ ਆ ਕਬੂਤਰ ਦੀ। ਕਿਹੜੇ ਭੁਲੇਖੇ 'ਚ ਪਏ ਹੋ? ਬਹੁਤ ਯਾਦ ਰੱਖੋਗੇ ਬਹੁਤ ਹਨੇਰੇ 'ਚ ਜਾ ਡਿੱਗੋਗੇ, ਬਹੁਤ ਵੱਡੇ ਹਨੇਰੇ 'ਚ ਜਾ ਡਿੱਗੋਗੇ। ਯਾਦ ਰੱਖਿਓ ਮੇਰੀ ਗੱਲ, ਕਮਾਲ ਆ ਯਾਰ। ਬੜਾ ਦੁੱਖ ਹੋਇਆ ਇਸ ਗੱਲ ਦਾ ਦੇਖ ਕੇ ਕਿ ਯਾਰ ਉਹ ਤਾਂ ਇੱਥੇ ਹਰਿਆਣੇ ਵਾਲੇ ਜਿਹਨੂੰ ਆਪਾਂ ਕਹਿੰਦੇ ਸਾਡਾ ਛੋਟਾ ਭਰਾ, ਅੱਜ ਉਹਨੇ ਉਹ ਤਾਂ ਅੱਗੇ ਸਾਡੇ ਨਾਲ ਅੱਗੇ ਵੱਧ ਗਿਆ, ਅਤੇ ਪੰਜਾਬ ਵਾਲੇ ਮਾੜੀ ਜੀ ਇੱਥੋਂ ਇਹਨਾਂ ਦਾ ਮੀਡੀਆ ਫੈਲਾਉਂਦਾ ਖਬਰ, ਉੱਥੋਂ ਦਾ ਜੀ ਐਂ ਹੋ ਗਿਆ ਜੀ, ਉਹ ਹੋ ਗਿਆ ਜੀ, ਫਲਾਨਾ ਆ ਗਿਆ ਜੀ, ਧਮਕਾ ਆ ਗਿਆ। ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਪੰਜਾਬ ਵਾਲਿਓ, ਲੜਾਈ ਬਹੁਤ, ਇਹ ਸੰਘਰਸ਼ ਬਹੁਤ ਉਸ ਪੜਾਅ 'ਤੇ ਪਹੁੰਚ ਚੁੱਕਿਆ। ਅਸਲ ਮੈਂ ਕਿਹਾ ਨਾ ਵੀ ਸੰਘਰਸ਼ ਹੁਣ ਸ਼ੁਰੂ ਹੋਇਆ, ਅਸਲ ਹੁਣ ਬਣੀ ਹੈ ਗੱਲ। ਤਾਂ ਇਹ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਹੁਣ ਸਾਡੇ ਕੋਲ ਮੌਕਾ, ਹੁਣ ਸਾਡੇ ਕੋਲ ਮੌਕਾ, ਆਖਰੀ ਹੱਲਾ ਮਾਰਨ ਦਾ ਮੌਕਾ, ਹੰਭਲਾ ਮਾਰੋ, ਆ ਕੇ ਇਕੱਠੇ ਹੋਵੋ ਪਿੰਡਾਂ ਦੇ ਵਿੱਚ, ਹੋਕੇ ਦਵਾ ਦਿਓ, ਅਨਾਊਂਸਮੈਂਟਾਂ ਕਰਾਓ ਗੁਰਦੁਆਰਾ ਜੀ, ਬਾਈ ਵੱਧ ਤੋਂ ਵੱਧ ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ ਇੱਥੇ ਵੱਧ ਤੋਂ ਵੱਧ ਪਹੁੰਚੋ। ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਇੱਥੇ ਆ ਕੇ ਅੰਦੋਲਨ ਦੇ ਵਿੱਚ ਬੈਠੀਏ, ਕੋਈ ਗੱਲ ਨਹੀਂ। ਜੇ ਆਉਂਦੇ ਹੈ, ਸਰਕਾਰ ਇਹ ਕਰਾਉਂਦੀ ਹੈ, ਇਸ ਤਰ੍ਹਾਂ ਦੀ ਗੁੰਡਾਗਰਦੀ ਸਰਕਾਰ ਕਰਾ ਰਹੀ ਹੈ ਆਪਣੇ ਬੰਦੇ ਭੇਜ ਭੇਜ ਕੇ। ਆਪਾਂ ਦੇਖਿਆ ਅੱਜ ਕਿ ਕਿਵੇਂ ਪੁਲਿਸ ਖੜ ਕੇ ਜਦੋਂ ਆਪਣੇ ਵਾਲੇ ਅੱਗੇ ਵੱਧਦੇ ਸੀਗੇ ਉਹਨਾਂ ਦੇ ਉੱਤੇ ਅਥਰੂ ਗੈਸ ਸੁੱਟੀ ਜਾਂਦੀ ਸੀ, ਜਦੋਂ ਉਹ ਦੂਜੇ ਪਾਸਿਓਂ ਆਉਂਦੇ ਸੀਗੇ ਉਦੋਂ ਪੁਲਿਸ ਐਂ ਪੂਰੀ ਮੂਕ ਦਰਸ਼ਕ ਬਣ ਕੇ ਦੇਖ ਰਹੀ ਸੀ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਗੱਲ ਨਹੀਂ, ਇਹ ਬੜਾ ਬੜਾ ਉਤਰਾਅ ਚੜਾਅ, ਬੜੇ ਦੌਰ ਬਦਲਦੇ ਰਹਿੰਦੇ ਨੇ। ਇੱਕ ਗੱਲ ਲੜ ਬੰਨ ਲਓ ਮੇਰੀ ਜ਼ਿੰਦਗੀ 'ਚ, ਮੈਂ ਸਾਰਿਆਂ ਨੂੰ ਇਹ ਕਹਿਣੀ ਚਾਹੁੰਦਾ, ਕਿੱਡੀ ਵੱਡੀ ਮਰਜ਼ੀ ਜ਼ਿੰਦਗੀ 'ਚ ਘਟਨਾ ਹੋ ਜਾਵੇ, ਜਿੱਡਾ ਮਰਜ਼ੀ ਬੰਦੇ ਨਾਲ ਕਿਸੇ ਇਨਸਾਨ ਨਾਲ ਹਾਦਸਾ ਵਾਪਰ ਜੇ, ਕਦੇ ਵੀ ਜ਼ਿੰਦਗੀ ਦੇ ਵਿੱਚ ਨਾ ਪੱਖੀ ਸੋਚ ਨਹੀਂ ਲੈ ਕੇ ਅਪਣਾਉਣੀ ਚਾਹੀਦੀ, ਹਮੇਸ਼ਾ ਹਾਂ ਪੱਖੀ ਰਿਹਾ ਕਰੋ। ਕਿਉਂਕਿ ਜਦੋਂ ਬੰਦਾ ਹਾਂ ਪੱਖੀ ਹੁੰਦਾ ਨਾ, ਉਹ ਬੜਾ ਕੁਛ ਨਿਕਲਦਾ ਉਹਦੇ 'ਚੋਂ। ਜਦੋਂ ਬੰਦਾ ਢੇਰੀ ਢਾ ਲੈਂਦਾ, ਨਾ ਪੱਖੀ ਹੋ ਜਾਂਦਾ, ਦਿਲ ਸੁੱਟ ਜਾਂਦਾ ਬੰਦਾ, ਉਦੋਂ ਸਾਰਾ ਕੁਛ ਬੰਦਾ ਹਾਰ ਜਾਂਦਾ ਹੈ। ਵੱਡੇ ਵੱਡੇ ਜਦੋਂ ਵੀ ਕੋਈ ਕੌਮਾਂ ਨੇ, ਜਦੋਂ ਵੀ ਕੋਈ ਲੋਕਾਂ ਨੇ ਸੰਘਰਸ਼ ਲੜੇ ਨੇ ਨਾ, ਤਾਂ ਜਦੋਂ ਉਹਨਾਂ ਨੇ ਹੌਂਸਲੇ ਨਹੀਂ ਢਾਏ ਉਦੋਂ ਹੀ ਉਹ ਜਿੱਤੇ ਨੇ ਭਰਾਵੋ। ਤੁਸੀਂ ਦੇਖੋ, ਆਪਾਂ ਆਮ ਇੱਕ ਗੱਲ ਸੁਣਦੇ ਹਾਂ ਕਿ ਜਦੋਂ ਘੱਲੂਘਾਰਾ ਹੋਇਆ ਨਾ, ਅਤੇ ਘੱਲੂਘਾਰੇ ਦੇ ਵਿੱਚ ਜਦੋਂ ਆਥਣ ਵੇਲੇ ਰਹਿਰਸ ਦਾ ਪਾਠ ਕੀਤਾ ਗਿਆ ਅਤੇ ਅਰਦਾਸ ਕੀਤੀ ਗਈ ਅਤੇ ਬੋਲਿਆ ਗਿਆ ਕਿ ਆਪਣਾ ਅੱਜ ਦਾ ਦਿਨ ਜਿਹੜਾ ਉਹ ਸੁੱਖਾਂ ਦਾ ਬਤੀਤ ਹੋਇਆ, ਤਾਂ ਉਹ ਸਾਰੇ ਆਪਾਂ ਸੁਣਦੇ ਹਾਂ ਨਾ ਗੱਲ ਕਿ ਅਰਦਾਸ ਦੇ ਵਿੱਚ ਜਦੋਂ ਕਿਹਾ ਗਿਆ ਤਾਂ ਉੱਥੇ ਜਿਹੜਾ ਸੂਹੀਆ ਬੈਠਾ ਸੀ, ਆਪਾਂ ਸਾਰੇ ਸੁਣਦੇ ਹਾਂ ਗੱਲਾਂ, ਆਪਾਂ ਇਤਿਹਾਸ ਸੁਣਿਆ ਕਿ ਸੂਹੀਆ ਜਿਹੜਾ ਉਹ ਬੜਾ ਹੈਰਾਨ ਹੁੰਦਾ ਕਿ ਯਾਰ ਇੰਨੇ ਇਹਨਾਂ ਦੇ ਜਵਾਕ ਮਾਰੇ ਗਏ, ਇਹਨਾਂ ਦੀਆਂ ਬੁੜੀਆਂ ਬੰਦੇ ਬਜ਼ੁਰਗ ਨੌਜਵਾਨ ਮਾਰੇ ਗਏ, ਕੱਪੜੇ ਪਾਟੇ ਹੋਏ ਨੇ, ਕਛਹਿਰੇ ਪਾਟੇ ਹੋਏ ਨੇ, ਕੋਲੇ ਖਾਣ ਨੂੰ ਛੋਲਿਆਂ ਦੇ ਦਾਣੇ ਹੈ ਨਹੀਂ, ਖਤਮ ਹੋ ਗਏ, ਇਹਨਾਂ ਦੇ ਘੋੜੇ ਮਾਰੇ ਗਏ। ਇਹ ਅੱਜ ਇਹਨੂੰ ਖੁਸ਼ੀ ਦਾ ਦਿਨ ਕਹਿ ਰਹੇ ਨੇ ਵੀ ਅੱਜ ਦਾ ਦਿਨ ਬਹੁਤ ਵਧੀਆ ਬਤੀਤ ਹੋਇਆ। ਉਹ ਤੰਗ ਰਹਿ ਗਿਆ ਸੀ ਉਹ ਸੂਹੀਆ, ਅਤੇ ਉਹਨੇ ਆਖਿਆ ਵੀ ਵਾਕਈ ਯਾਰ ਇਹ ਤਾਂ ਲੋਕ ਜਦੋਂ ਇਸ ਦਿਨ ਨੂੰ ਇਹ ਕਹਿੰਦੇ ਆ ਕਿ ਅੱਜ ਦਿਨ ਬਹੁਤ ਵਧੀਆ ਜਦੋਂ ਇੰਨਾ ਨੁਕਸਾਨ ਹੋ ਗਿਆ, ਅਤੇ ਬਾਕੀ ਚੜ੍ਹਦੀ ਕਲਾ ਵਾਲੇ ਲੋਕ ਆ, ਤਾਂ ਉਹ ਨਾਲ ਦੇਖੋ ਸੂਹੀਆ ਵੀ ਜਿਹੜਾ ਉੱਧਰੋਂ ਦੂਜੇ ਤਰਫੋਂ ਆਇਆ ਸੀ, ਸੂਹੀਆ ਵੀ ਸਾਡੇ ਵਾਲਿਆਂ ਦੇ ਨਾਲ ਰਲ ਕੇ ਜੰਗ ਦੇ ਮੈਦਾਨ 'ਚ ਆ ਗਿਆ ਸੀ। ਅਸੀਂ ਤਾਂ ਗੱਲਾਂ ਤਾਂ ਉਹ ਸੁਣਦੇ ਆਏ ਹਾਂ, ਇਹੀ ਤਾਂ ਪਰਖ ਦੀ ਘੜੀ ਆ, ਮੈਂ ਵਾਰ ਵਾਰ ਕਹਿੰਦਾ ਇਹੀ ਪਰਖ ਦੀ ਘੜੀ ਹੈ, ਇਹੀ ਇਮਤਿਹਾਨ ਦੀ ਘੜੀ ਆ। ਗੱਲਾਂ ਕਰ ਲੈਣੀਆਂ ਬਹੁਤ ਸੌਖੀਆਂ ਹੁੰਦੀਆਂ ਯਾਰ, ਪਰਖ ਜਦੋਂ ਹੁੰਦੀ ਹੈ ਬੰਦੇ ਇਨਸਾਨ ਦੀ,
ਉਦੋਂ ਨਿੱਤਰ ਕੇ ਮੈਦਾਨ 'ਚ ਆਉਣਾ ਇਹ ਵੱਡੀ ਗੱਲ ਹੁੰਦੀ ਆ। ਬਾਕੀ ਮੈਂ ਮੇਰੇ ਕਲਾਕਾਰ ਭਰਾਵਾਂ ਨੂੰ ਤੁਸੀਂ ਬਹੁਤ ਵਧੀਆ ਬਾਈ ਸਾਥ ਦਿੱਤਾ ਹੁਣ ਤੱਕ ਇਸ ਅੰਦੋਲਨ ਦਾ, ਬਹੁਤ ਵਧੀਆ ਤੁਸੀਂ ਨੌਜਵਾਨਾਂ ਨੂੰ ਵੀ ਚੰਗੇ ਗੀਤਾਂ ਦੇ ਨਾਲ ਸੰਗੀਤ ਦੇ ਨਾਲ ਤੁਸੀਂ ਜੋੜਿਆ ਇਸ ਅੰਦੋਲਨ ਦੇ ਨਾਲ। ਉਹਨਾਂ ਨੂੰ ਬੇਨਤੀ ਕਰਦਾ ਭਰਾਵਾਂ ਨੂੰ ਕਿ ਤੁਸੀਂ ਵੀ ਵੱਧ ਤੋਂ ਵੱਧ ਜਿਹੜੀਆਂ ਆਪਣੇ ਤੁਹਾਡਾ ਕੋਲ ਹੈਗਾ ਆਹ ਸੋਸ਼ਲ ਮੀਡੀਆ ਦਾ, ਉਹਦੇ ਉੱਤੋਂ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਉਹ ਜਾਗਰੂਕ ਕਰੋ, ਉਤਸ਼ਾਹਿਤ ਕਰੋ, ਇੱਧਰ ਵੱਲ ਆਉਣ ਨੂੰ ਪ੍ਰੇਰਿਤ ਕਰੋ। ਅਤੇ ਹੋਰ ਮੈਂ ਜਿੰਨੇ ਆਪਣੇ ਹੈਗੇ ਪਾਰਟੀਆਂ ਵਾਲੇ, ਸਿਆਸੀ ਪਾਰਟੀਆਂ ਵਾਲੇ ਆ, ਕਾਂਗਰਸੀ ਹੋਣ ਚਾਹੇ ਉਹ ਬਾਦਲ ਵਾਲੇ ਹੋਣ, ਠੀਕ ਆ ਮੇਰੇ ਤੁਹਾਡੇ ਨਾਲ ਮਤਭੇਦ ਉਹ ਹੈਗੇ ਤਾਂ ਰਹਿਣਗੇ ਵੀ, ਉਹ ਕੋਈ ਗੱਲ ਨਹੀਂ, ਪਰ ਅੱਜ ਲੜਾਈ ਪੰਜਾਬ ਲੜ ਰਿਹਾ। ਜੇ ਪੰਜਾਬੀ ਹੋ, ਜੇ ਪੰਜਾਬ ਦੇ ਪੁੱਤ ਹੋ, ਜੇ ਆਪਣੀ ਧਰਤੀ ਮਾਂ ਦੇ ਪੁੱਤ ਹੋ, ਜੇ ਤਾਂ ਸਹੀ ਸਮਝਦੇ ਹੋ ਆਪਣੀ ਕਿ ਸਾਡੀ ਧਰਤੀ ਮਾਂ ਹੈ, ਅਸੀਂ ਲੜਨਾ ਫਿਰ ਤਾਂ ਠੀਕ ਹੈ। ਜੇ ਸਮਝੀ ਮਤਰੇਈ ਬੈਠੇ ਹਾਂ ਕਿ ਕੋਈ ਗੱਲ ਨਹੀਂ, ਫਿਰ ਤੁਸੀਂ ਕੀ ਲੜਨਾ। ਪਰ ਇੱਕ ਵਾਰੀ ਜ਼ਰੂਰ ਨਾ ਆਪਣੇ ਦਿਲ ਦੇ ਵਿੱਚੋਂ ਅੰਦਰਲੀ ਹੂਕ ਸੁਣਿਓ ਦਿਲ ਦੀ ਕਿ ਨਹੀਂ ਯਾਰ ਲੜਨਾ ਚਾਹੀਦਾ, ਲੜਨਾ ਚਾਹੀਦਾ ਨਹੀਂ, ਸਾਡਾ ਬਚਣਾ ਕੱਖ ਨਹੀਂ। ਯਾਦ ਰੱਖਿਓ ਸਾਡਾ ਬਚਣਾ ਕੱਖ ਨਹੀਂ। ਮੈਂ ਤੁਹਾਨੂੰ ਵਾਰ ਵਾਰ ਇਹ ਅਪੀਲਾਂ ਕਰਦਾ, ਉਹਨਾਂ ਨੂੰ ਵੀ ਮੈਂ ਬਾਦਲ ਵਾਲਿਆਂ ਨੂੰ ਵੀ ਕਹਿਣਾ, ਕਾਂਗਰਸੀਆਂ ਨੂੰ ਵੀ ਕਹਿਣਾ ਕਿ ਤੁਸੀਂ ਵੀ ਵੱਧ ਤੋਂ ਵੱਧ ਇਹ ਜ਼ੋਰ ਲਾਓ, ਪ੍ਰਚਾਰ ਕਰੋ ਆਪਣੇ ਜਿਹੜਾ ਤੁਹਾਡੇ ਵਰਕਰ ਨੇ, ਤੁਹਾਡਾ ਕਾਡਰ ਬੈਠਾ ਪਿੰਡਾਂ 'ਚ ਸ਼ਹਿਰਾਂ 'ਚ, ਉਹਨਾਂ ਨੂੰ ਕਹੋ ਕਿ ਵੀ ਚਲੋ ਵੀਰਾਂ ਕੱਤੋਂ ਦਿੱਲੀ ਵੱਲ ਨੂੰ ਚਲੋ, ਜਾ ਕੇ ਮੋਰਚੇ ਦੇ ਵਿੱਚ ਡਟੋ, ਬੈਠੋ ਜਾ ਕੇ, ਹੁਣ ਮੌਕਾ ਹੈ। ਪਹਿਲਾਂ ਤੁਸੀਂ ਕਹਿੰਦੇ ਰਹੇ ਹਾਂ ਅਸੀਂ ਕਿਸਾਨਾਂ ਦੇ ਨਾਲ ਹਾਂ, ਅਸੀਂ ਕਿਸਾਨਾਂ ਦੇ ਨਾਲ ਹਾਂ, ਹੁਣ ਖੜੋ, ਅਸਲ ਹੋਣਾ ਲੋੜ ਹੈ। ਦੇਖੋ ਜਿੱਥੇ ਜਿੱਥੇ ਸਾਡੇ ਬਖਰੇਵੇਂ ਹੈਗੇ ਨੇ, ਸਾਰਿਆਂ ਨੇ ਬਖਰੇਵੇਂ ਨੇ, ਬਹੁਤ ਬਖਰੇਵੇਂ ਨੇ, ਗੱਲਾਂ ਕਰ ਰਹੇ ਕੋਈ ਗੱਲ ਨਹੀਂ, ਸਮਾਂ ਆਉਣ 'ਤੇ ਕਰ ਲਵਾਂਗੇ, ਪਰ ਅੱਜ ਮਸਲਾ ਪੰਜਾਬ ਪੰਜਾਬੀਅਤ ਦਾ, ਸਾਡੀ ਸਮੁੱਚੇ ਪੰਜਾਬੀਆਂ ਦਾ ਮਸਲਾ ਹੈ, ਸਾਡੀ ਧਰਤੀ ਮਾਂ ਦਾ ਮਸਲਾ ਹੈ। ਤਾਂ ਸਾਨੂੰ ਅੱਜ ਇੱਕ ਹੋਣ ਦੀ ਲੋੜ ਆ। ਮੈਂ ਕਿਸਾਨ ਆਗੂਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਠੀਕ ਹੈ ਤੁਸੀਂ ਪ੍ਰਚਾਰ ਜੋ ਮਰਜ਼ੀ ਕਰੀ ਜਾਂਦੇ ਹੋ, ਪਰ ਤੁਸੀਂ ਵੀ ਇੱਕ ਹੋਵੋ। ਅੱਜ ਕੋਈ ਇਸ ਤਰ੍ਹਾਂ ਦੀ ਬਿਆਨਬਾਜ਼ੀ ਅਸੀਂ ਇੱਕ ਦੂਜੇ ਦੇ ਖਿਲਾਫ ਨਾ ਕਰੀਏ। ਸਾਡਾ ਸਾਰਿਆਂ ਦਾ ਸਾਂਝਾ ਬਿਆਨ ਜਿਹੜਾ ਸਰਕਾਰ ਦੇ ਉੱਤੇ ਫੋਕਸ, ਸਰਕਾਰ ਦੇ ਉੱਤੇ ਕੇਂਦਰਿਤ ਹੋਣਾ ਚਾਹੀਦਾ ਕਿ ਸਰਕਾਰ ਕਿਹੜੇ ਹੱਥਕੰਡੇ ਅਪਣਾ ਰਹੀ ਹੈ। ਹੁਣ ਆਪਣੇ ਬੰਦੇ ਭੇਜ ਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਅਸੀਂ ਉੱਧਰ ਨੂੰ ਧਿਆਨ ਆਪਣਾ ਕੇਂਦਰਿਤ ਕਰੀਏ। ਮੈਂ ਅੱਜ ਵੀ ਦੇਖਿਆ, ਮੈਂ ਤੁਰਿਆ ਆਉਂਦਾ ਸੀ ਅਤੇ ਚਾਰ ਪੰਜ ਕੁੜੀਆਂ ਕੋਲ ਦੀ ਲੰਘੀਆਂ, ਕਹਿੰਦੀਆਂ ਮੈਂ ਥੋੜ੍ਹਾ ਗਾਂ ਲੰਘ ਗਿਆ, ਲੱਖਾ ਗਦਾਰ ਮੁਰਦਾਬਾਦ। ਉਹ ਮੈਨੂੰ ਮੇਰੇ ਨਾਲ ਵਾਲੇ ਨੇ ਦੱਸਿਆ ਮੁੰਡੇ ਨੇ, ਕਹਿੰਦਾ ਬਾਈ ਆਪਣੇ ਖਿਲਾਫ ਨਾਰੇ ਮਾਰਦੇ। ਮੈਂ ਚੁੱਪ ਕਰ ਗਿਆ, ਮੈਂ ਕੋਈ ਨਹੀਂ ਕੁੜੀਆਂ ਨੇ। ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਮੇਰੇ ਨਾਲ ਕੋਈ ਤਕਲੀਫ ਆ ਨਾ, ਉਹ ਨਿੱਜੀ ਰੱਖ ਲਓ, ਕੋਈ ਗੱਲ ਨਹੀਂ, ਕੱਢ ਲਵਾਂਗੇ ਕੱਟਾ ਕੱਟੀ ਕਦੇ, ਉਹ ਵੀ ਤੁਹਾਡੇ ਦਿਮਾਗ ਦਾ ਭੁਲੇਖਾ ਕਦੇ ਕੱਢ ਦਿਆਂਗੇ, ਕੋਈ ਗੱਲ ਨਹੀਂ। ਇੱਥੇ ਹਰਕਤਾਂ ਨਾ ਕਰੋ, ਜਦੋਂ ਇੱਥੇ ਆ ਗੱਲਾਂ ਆਉਂਦੀਆਂ ਨੇ ਨਾ, ਇੱਥੇ ਦੇ ਮੈਨੂੰ ਮੁੰਡੇ ਮਿਲਦੇ ਨੇ, ਉਹ ਕਹਿੰਦੇ ਬਾਈ ਤੇਰੇ ਖਿਲਾਫ ਮੁਰਦਾਬਾਦ ਮੁਰਦਾਬਾਦ ਹੁੰਦੀ ਹੈ, ਗਦਾਰ ਗਦਾਰ ਹੁੰਦੀ ਹੈ, ਅਸੀਂ ਕੀ ਕਰ ਗਏ ਯਾਰ, ਮਨ ਟੁੱਟ ਗਿਆ, ਅਸੀਂ ਤਾਂ ਜਾਣਾ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕੋਈ ਗੱਲ ਨਹੀਂ ਯਾਰ, ਮੁਰਦਾਬਾਦ ਮੇਰੇ ਲਈ ਹਜ਼ਾਰ ਰਹੀ, ਮੈਂ ਆਪ ਹੀ ਕਹਿਣਾ ਲੱਖਾ ਮੁਰਦਾਬਾਦ ਹੈ। ਹੋਰ ਦੱਸੋ ਤੁਸੀਂ ਖੁਸ਼ ਹੋ ਜਾਓ, ਲੱਖਾ ਗਦਾਰ ਹੈ, ਤੁਸੀਂ ਆਪਣਾ ਰਾਂਝਾ ਰਾਜੀ ਕਰ ਲਓ, ਠੀਕ ਹੈ। ਕੋਈ ਮੈਂ ਤੁਹਾਨੂੰ ਕਹਿਣਾ ਕੋਈ ਫਰਕ ਨਹੀਂ ਪੈਂਦਾ ਇਹਨਾਂ ਗੱਲਾਂ ਨਾਲ, ਪਰ ਮੈਂ ਜਿਹੜੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਹੁਣ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਬੰਦ ਕਰਕੇ ਇੱਕ ਦੂਜੇ ਦੇ ਖਿਲਾਫ਼ ਸਾਨੂੰ ਸਾਰਾ ਧਿਆਨ, ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਪਾਰਟ ਜਗੀਏ, ਪਾਰਟ ਜਗੀਏ, ਪਰ ਮੇਰਾ ਧਿਆਨ ਬਹੁਤ, ਮੈਨੂੰ ਹੁਣ ਬੰਦੇ ਇੱਥੋਂ ਬਾਹਰੋਂ ਵੀ ਫੋਨ ਕਰ ਲੈਂਦੇ ਨੇ, ਇੱਥੋਂ ਵੀ ਫੋਨ, ਬਾਈ ਤੂੰ ਕਿਉਂ ਨਹੀਂ ਬੋਲਦਾ, ਉਹ ਤੇਰੇ ਖਿਲਾਫ਼ ਹੈ, ਉਹ ਮੈਂ ਕਿਹਾ ਮੈਂ ਬੋਲਣ ਬਥੇਰਾ ਕੁਝ ਜਾਣਦਾ, ਬਹੁਤ ਕੁਛ ਹੈ ਮੇਰੇ ਕੋਲ ਬੋਲਣ ਨੂੰ, ਮੈਂ ਭੁੱਲਿਆ ਨਹੀਂ ਕੁਛ, ਪਰ ਮੈਂ ਚਾਹੁੰਦਾ ਕਿਵੇਂ ਨਾ ਕਿਵੇਂ ਅਸੀਂ ਇਸ ਅੰਦੋਲਨ ਨੂੰ ਸਿਰੇ ਚਾੜ ਲਈਏ, ਅੰਦੋਲਨ ਨੂੰ ਸਿਰੇ ਚਾੜ ਲਈਏ, ਕਿਉਂਕਿ ਇਹ ਗੱਲ ਸਾਡੀਆਂ ਨਸਲਾਂ ਦੀ ਆ ਯਾਰ, ਆਉਣ ਵਾਲੇ ਭਵਿੱਖ ਦੀ ਹੈ। ਅਸੀਂ ਇੱਥੇ ਗਲਤ ਦੀ ਖਾ ਗਏ, ਅਸੀਂ ਇੱਥੇ ਆਪਸੇ ਕਾੜੋ ਕਲੇਸ ਦੇ ਵਿੱਚ ਅਸੀਂ ਮਾਰ ਖਾ ਗਏ, ਅਸੀਂ 50 ਸਾਲ ਪਿੱਛੇ ਡਿੱਗ ਪੈਣਾ ਪੰਜਾਬ ਨੂੰ ਯਾਰ, ਮਸਾਂ ਪੰਜਾਬ ਉੱਠਿਆ। ਤਾਂ ਕਰਕੇ ਮੈਂ ਚੁੱਪ ਹਾਂ। ਤੁਸੀਂ ਜੇ ਮੈਂ ਚੁੱਪ ਹਾਂ, ਤੁਸੀਂ ਸਿਰ ਚੜ੍ਹਦੇ ਜਾਂਦੇ ਹੋ, ਇਹਨੂੰ ਕਮਜ਼ੋਰੀ ਸਮਝ ਰੱਖਿਆ। ਤਾਂ ਇਹ ਗੱਲਾਂ ਤੋਂ ਗਰੇਜ਼ ਕਰੋ, ਇੱਕ ਹੋਵੋ। ਮੈਂ ਤੁਹਾਨੂੰ ਪਹਿਲੇ ਦਿਨ ਦਾ ਕਹਿੰਦਾ ਆਉਣਾ, ਤੁਹਾਡੇ ਨਾਲ ਅਪੀਲ ਵੀ ਕਰੂੰਗਾ, ਪੰਜਾਬ ਜਾ ਕੇ ਕਰਨੀ ਪਵੇ, ਇੱਥੇ ਬੈਠੇ ਨੂੰ ਕਰਨੀ ਪਵੇ, ਜਿਵੇਂ ਕਿਵੇਂ ਲੋਕਾਂ ਨੂੰ ਕਹਿਣਾ ਪਵੇ, ਗੁਜ਼ਾਰਿਸ਼ਾਂ ਕਰਨੀਆਂ ਪੈਣ, ਬੇਨਤੀਆਂ ਕਰਨਾ ਪੈਣ, ਲੈ ਕੇ ਆਵਾਂਗੇ ਮੋਰਚੇ ਦੇ ਦੁਆਰੇ, ਡਟਾਂਗੇ ਜ਼ੋਰ ਨਾਲ, ਡਟਾਂਗੇ ਅਤੇ ਜਿੱਤ ਕੇ ਜਾਣਾ। ਫਿਰ ਜੇ ਕਹਿੰਦੇ ਆ ਨਾ ਵੀ ਆਪਾਂ ਜਵਾਬ ਦੇ ਵਿੱਚੋਂ ਗੱਲ ਕੱਢ ਦਿੰਦੇ ਹਾਂ, ਫਿਰ ਪੂਰੀ ਵੀ ਕਰਨੀ ਚਾਹੀਦੀ ਹੈ। ਅਤੇ ਬਾਕੀ ਕੋਈ ਹੋਰ ਗੱਲਬਾਤ? ਹਾਂ ਬਈ ਠੀਕ ਆ, ਬਸ ਆ ਜਾਓ ਪੰਜਾਬ ਵਾਲਿਆਂ ਨੂੰ ਕਹਿਤਾ ਕਲਾਕਾਰ ਕਲਾਕਾਰ ਕਲਾਕਾਰੋ ਹੁਣ ਮਿੱਤਰੋ ਆਓ ਕਰਾਂ।
ਇੱਥੇ ਤੁਸੀਂ ਹਾਂ ਸਟੇਜਾਂ ਦੇ ਵੀ ਆ ਕੇ ਤੁਸੀਂ ਲਾਓ ਪ੍ਰੋਗਰਾਮ ਇੱਥੇ ਤੇ ਉਹ ਕੋਈ ਗੱਲਬਾਤ ਨਹੀਂ ਮੀਡੀਆ ਦਿਖਾਈ ਜਾਂਦਾ ਉੱਥੇ ਆਹ ਹੋ ਗਿਆ ਡੱਕਾ ਨਹੀਂ ਇਹ ਕਰਨਗੇ ਹਲੇ ਇੱਕ ਦੋ ਦਿਨ ਹੋਰ ਇਹੋ ਜਿਹੀਆਂ ਹਰਕਤਾਂ ਕਰਨਗੇ ਇਹ ਵੀ ਤੁਹਾਨੂੰ ਦੱਸ ਦਿੰਦਾ ਕਰਨਗੇ ਇੱਕ ਦੋ ਦਿਨ ਸੌ ਬੰਦਾ ਹੁੰਦਾ ਬਈ ਹਾਂ ਕਰਨਗੇ ਕੋਈ ਗੱਲ ਨਹੀਂ ਉਹਨਾਂ ਨੂੰ ਆਏ ਆ ਵੀ ਮੁਰੋਂ ਅਸੀਂ ਹਿੰਸਕ ਹੋਣ ਉਹ ਹਿੰਸਕ ਹੋ ਕੇ ਕਰਨ ਤੇ ਉਦੋਂ ਬਾਅਦ ਇਹਨਾਂ ਦਾ ਮੀਡੀਆ ਚਲਾਵੇ ਵੀ ਆਹ ਦੇਖੋ ਜੀ ਆਹ ਉਹਦਾ ਕਿਸਾਨ ਤਾਂ ਹਿੰਸਕ ਨੇ ਉਹ ਤਾਂ ਅੱਜ ਵੀ ਉਹ ਇੱਕ ਬੋਲੀ ਵਾਲਾ ਚੈਨਲ ਜਿਹੜਾ ਉਹ ਤਲਵਾਰਾਂ ਚੱਕੀ ਫਿਰਦੇ ਨੇ ਜੀ ਉਹ ਆਹ ਚੱਕੀ ਫਿਰਦੇ ਨੇ ਜੀ ਹਥਿਆਰ ਚੱਕੀ ਫਿਰਦੇ ਨੇ ਤਾਂ ਕਿ ਮਾਹੌਲ ਬਣਾ ਕੇ ਉਹੋ ਜਿਹਾ ਮੁੜ ਕੇ ਫਿਰ ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਇਹ ਆਪਾਂ ਨੂੰ ਖਦੇੜਨ ਦੀ ਕੋਸ਼ਿਸ਼ ਕਰਾਂਗੇ ਆਪਾਂ ਸ਼ਾਂਤਮਈ ਰਹਿਣਾ ਕੋਈ ਗੱਲ ਨਹੀਂ ਐਨ ਸੰਜਮ ਦੇ ਨਾਲ ਸ਼ਾਂਤਮਈ ਦੇ ਨਾਲ ਸ਼ਾਂਤ ਤਰੀਕੇ ਨਾਲ ਬੈਠੇ ਰਹਿਣਾ ਪੂਰੇ ਜਾਬਤੇ ਸਬਰ ਦੇ ਵਿੱਚ ਰਹਿਣਾ ਇਹੀ ਆਪਣੀ ਅਪੀਲ ਹੈ ਸਾਰਿਆਂ ਨੂੰ ਆ ਜਾਓ ਕੋਈ ਗੱਲ ਨਹੀਂ ਡਟੇ ਪਿਆ ਜੋ ਦਿਓ ਅਤੇ ਹਾਂ ਇੱਕ ਮੈਂ ਹੁਣ ਤੁਹਾਨੂੰ ਮੈਂ ਨਾ ਸਾਰੀ ਆਹ ਦਿਖਾਊਂਗਾ ਕਿ ਵੀਡੀਓ ਬਣਾ ਕੇ ਵੀ ਤੁਸੀਂ ਜਿਹੜੇ ਕਹਿੰਦੇ ਉੱਥੇ ਤਾਂ ਉਹ ਆ ਹੈ ਹੀ ਨਹੀਂ ਕੋਈ ਤੁਹਾਨੂੰ ਮੈਂ ਇਕੱਠ ਦਿਖਾਉਣਾ ਇੱਥੇ ਕਿਵੇਂ ਹਰਿਆਣਾ ਨਜ਼ਰ ਲਾਤੀਆਂ ਲਹਿਰਾਂ ਬਹਿਰਾਂ ਆਹ ਮੇਰਾ ਸਾਥੀ ਮੈਨੂੰ ਕਹਿੰਦਾ ਕੱਲ੍ਹ ਅਸੀਂ ਰਾਤ ਗੱਲ ਕਰਦੇ ਕਹਿੰਦਾ ਇਹਦਾ ਵੀ ਮਨ ਜਿਹਾ ਟੁੱਟਿਆ ਪਿਆ ਕਹਿੰਦਾ ਬਾਈ ਉਹ ਮੈਂ ਉਹਨੂੰ ਹੌਸਲਾ ਦਿੱਤਾ ਮੈਂ ਕਹਿੰਦਾ ਨਹੀਂ ਕੁਛ ਨਹੀਂ ਹੁੰਦਾ ਤਰਾ ਚੜਾ ਜੇ ਮਾੜੇ ਮੋਟੇ ਆਉਂਦੇ ਰਹਿੰਦੇ ਕੋਈ ਗੱਲ ਨਹੀਂ ਹੈ ਆਪਾਂ ਕਾਇਮ ਹੋਵਾਂਗੇ ਡਟਾਂਗੇ ਅਤੇ ਜਿੱਤ ਕੇ ਜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।